एक पासे किसानां दे वल्लों सरकारी समागम करन दी इजाजत दिती गई है, उस तो बाद इन्हीं सरकारी समागम तो कैप्टन अमरिंदर सिंह किसानां दे खिलाफ बोलते हुए नजर आ रहे हैं। जी हाँ, किसान अंदोलन उत्ते मुख्यमंत्री कैप्टन अमरिंदर सिंह का एक बड़ा प्रतिक्रम सामने है। उन्होंने कहना रहा कि किसान अंदोलन करके किसानां दे वल्लों जो अंदोलन किया जा रहा है उस करके पंजाब नूं आर्थिक नुकसान झलना पै रहा है। उन्हां दा कहना है कि पंजाब दे विच इन्हां किसानां दे वल्लों 113 थावां उत्ते धरने लगाए गए ने, जिस कारण रोजाना ही पंजाब नूं करोड़ों रुपए का घाटा सहना पै रहा है। इस करके इन्हां दे वल्लों एक अपील भी की गई है। मुख्यमंत्री कैप्टन अमरिंदर सिंह ने किसानां नूं अपील की है कि वह अपना पंजाब छड़ के किसी होर जगह से धरना दे। कैप्टन अमरिंदर सिंह ने कहा है कि किसान हरियाणा अते दिल्ली दे विच जाके धरना लगाउण, पंजाब दे विच नहीं, क्योंकि पंजाब नूं हर रोज करोड़ों का घाटा पै रहा है, जिस कारण पंजाब आर्थिक मंदी चल रहा है। कैप्टन अमरिंदर सिंह ने कहा कि जे असी नहीं रोकते तो फिर सिंगू जा फिर टिकरी तक भी तुसी नहीं पहुंचते। कैप्टन अमरिंदर सिंह ने यह गल की है। कैप्टन अमरिंदर सिंह दे वल्लों एक समागम दे विच संबोधन करदिया गया एक भाषण दे विच यह गल आखी गई है। कैप्टन अमरिंदर सिंह ने किसान अंदोलन उत्ते अपनी प्रतिक्रम दिता है, बयान दिता है कैप्टन अमरिंदर सिंह ने कि किसान अंदोलन करके ही पंजाब नूं आर्थिक नुकसान झलना पै रहा है। वो आर्थिक नुकसान जिस बारे वित्त मंत्री खजाना मंत्री मनप्रीत सिंह बादल हर रोज रोना रोंदे ने कि सूबे दे विच खजाना नहीं है, हर बार यह कहते हैं। तो कैप्टन अमरिंदर सिंह ने अज यह गल अपने मूहों कह दी है। कैप्टन अमरिंदर सिंह ने कहा है कि पंजाब के 113 थावां पर धरना लगाया जा रहा है, जिस कारण रोजाना ही करोड़ों का नुकसान झलना पै रहा है। तो मैं अपने किसान वीर यही कहना चाहना, आपां हुण अपने पंजाब नूं ना बिगाड़िए। उत्थे दिल्ली करना है, तुसीं करो जो कुछ करना है, प्रैशर लिआउणा उहनां ते लिआओ, मनाओ उहनां नूं। लेकिन इत्थे पंजाब की डिवेलपमेंट वाल आपां झाकीए। पंजाब विच भी 113 जगह किसान बैठे ने, इहदा फायदा की होगा? आर्थिक तौर पर नुकसान पंजाब का ही हो, फायदा की है? वो जो दिल्ली कर रहे ने, हरियाणे कर रहे ने, करन तुसी उत्थे करो। लेकिन 113 जगह पंजाब दे विच बहना और पंजाब की आर्थिकता नूं कमजोर करनी, इहदा कोई फायदा नहीं। और मैं आस करदा हां कि किसान आगू जिहड़े ने इस गल नूं जरूर समझणगे। एक गल मैं कहना चाहुंदा अज, जिथे तुसी जाने हो किसान लोगों नूं रोकण की कोशिश करदे ने। हुण मैनूं एक गल नहीं समझ आउंदी कि पंजाब एक अहिजा सूबा है जिन्हें हर वेले किसानां दी मदद कीती है, और इस किसान अंदोलन विच भी असीं मदद कीती है। अगर पंजाब रोकदा तो अज सिंघू और टिकरी बॉर्डर ते इन्ना कट नहीं होना सी। सो तू सुनिया कैप्टन अमरिंदर सिंह नूं ते इसे ही बयान उत्ते बाकी किसान आगुआं दा की कहना है उन्हां दी वी राय जान लैने आ। भारतीय किसान यूनियन तो आगू सुरजीत सिंह जुड़ चुके ने, उन्हां दा रुख कर लैने आ। सुरजीत सिंह जी, की कुछ कहोगे सरकारी समागमां वास्ते? तुसीं इजाजत दे दित्ती कि हां पार्टियां सरकारी समागम कर सकदियां ने, पर इन्ना ही सरकारी समागमां तो कैप्टन अमरिंदर सिंह खिलाफ बोलते हुए नजर आ रहे ने किसानां दे। देखो जी, जिहड़ा कैप्टन अमरिंदर सिंह दा बयान है भी जो पंजाब दे विच 113 थावां ते धरने लगे ने, इस दे नाल पंजाब दी आर्थिकता दा नुकसान हो रहा, यह बिलकुल जिहड़ा वड्डे कारपोरेट्स घराणे है जिन्हां दे टोल प्लाजे है जिन्हां दे मॉल्स ने उहनां दे पक्ष दा बयान है। असीं पिछले साल तों संयुक्त किसान मोर्चे के सदे के तहत यह हरियाणे च भी बंद किए हुए ने ते पंजाब दे विच भी बंद किए हुए ने। उन्हां नूं जिन्हां नूं यह काले कानूनां राहीं लाभ पहुंचाउणा इन्हां सरकारां ने, मोदी सरकार भी उहदे विच शामिल है, कैप्टन सरकार भी उह कानूनां दे पक्ष च है, क्योंकि इन्हां ने कानूनां नूं रद्द करन दा उहदे तकर कोई मता नहीं पाया। सो इस करके यह किसाना पंजाब की आर्थिकता का, किसाना की आर्थिकता का नहीं यह कोई नुकसान। किसाना की आर्थिकता तो जो कानून लागू हो गए, एडे एडे टैक्स लग गए, तो वो नाल पंजाब किसान तो पहले तबाह होया पाया, खुदकशियां कर रहा। सो इस करके इहदी असीं बिल्कुल जिहड़ा हैगा यह गलत बयान है। दूसरी गल जिहड़ा अंदोलन है,
दिल्ली दे विच भी रहूगा ते पंजाब दे विच भी रहूगा ते जे इह कहिंदे आ भी सानू सवाल ना दिल्ली दे विच ही जां असल विच इहनां नूं इह हैगा भी जो वादे कीते आ इहनां ने झूठे वादे कीते आ उत्थे हुण इहनां दा जदों लोक सवाल करदे आ भी तुसीं उह मैनीफेस्टो दे विच एडे एडे वादे कीते आ कर्जा माफी दे कीते आ नशा बंद करन दे कीते ने घर घर नौकरियां देण दे कीते ने पर उह लागू नहीं होया इहदे विच नंगा हुंदा आ कैप्टन भी नंगा हुंदा इहनां दा सारी कारगुजारी पर्दाफाश हुंदा डरदा इस गल तों भी सानूं कोई पुछे ना पर साडा ऐलान है भी सिर्फ जे कोई भोगते जांदा किसे दे ते उत्थे नहीं रोकणा जे कोई भी अपना समागम करनगे पोलिटिकल अपना तां असीं उहनां नूं रोक के सवाल पुछांगे जी पर सुरजीत जी तो कैप्टन अमरिंदर सिंह कह रहे ने कि अगर असीं रोकदे ता तुसी जेड़े किसान ने सारे ओ सिंगू तक भी पहुंच ना पांदे टिकरी तक भी पहुंच ना पांदे उना दी खुल सी ताही तुसी अंदोलन कर पा रहे हो उना दा एक सीधा तौर ते कहना रहा है। देखो जी जदों असी 26 नवंबर नू दिल्ली गए हैं ता हरियाणे ने सरकार ने बड़े बैरीकेडिंग करके उत्थे बड़िया रोकां ला के सरहदां ते रोकण दा जतन कीता ते ओ सारियां ने सारियां किसानां ने इकट्ठे होके रोकां तोड़ के दिल्ली तक गए है जे इहदा भी कैप्टन भी कर दिंदा तां इह ऐ नहीं सी कैप्टन वालियां रोकां खड़ जांदियां जे इहनूं अजे भी भुलेखा हैगा कैप्टन नूं भी मैं रोकां नहीं लाईआं दिल्ली जाण तों जथिआं नूं तां हुण ला के देख ले तां ना पता लग जूगा भी किन्नियां किन्नां दीआं जिहड़ियां रोकां हैगा हुण भी जा रहे आ दिल्ली नूं जथे जा रहे आ जे इहनूं भरम हैगा भी मैं रोकां नहीं लाईआं तां हुण ला के देख ले नाले टैस्ट हो जूगा भी किन्नियां किन्नां दीआं रोकां खड़दीआं ने इह एवें डरावा हैगा आपदा इह लोकां नूं गुमराह करन वाला बयान हैगा असीं ਕੋਈ ਰਿਆਇਤ ਨਹੀਂ ਕਰਾਂਗੇ ਇਹਦੇ ਨਾਲ ਜਿਹੜਾ ਕਹਿ ਰਹੇ ਆ ਵੀ ਕਿਸਾਨ ਜਥੇਬੰਦੀਆਂ ਕਾਂਗਰਸ ਨਾਲ ਰਿਆਇਤ ਕਰ ਰਹੀਆਂ ਨੇ ਸੁਰਜੀਤ ਜੀ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਤੁਸੀਂ ਪੰਜਾਬ ਛੱਡ ਦਿਓ ਪੰਜਾਬ ਦੇ ਵਿੱਚ ਧਰਨੇ ਨਾ ਲਾਓ ਤੁਸੀਂ ਜਾ ਕੇ ਹਰਿਆਣਾ 'ਚ ਧਰਨੇ ਲਾਓ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਧਰਨੇ ਲਾਓ ਦੇਖੋ ਜੀ ਜਿੱਥੇ ਜਿੱਥੇ ਵੀ ਕਾਰਪੋਰੇਟਸ ਦੇ ਆਪਣੇ ਕਾਰੋਬਾਰ ਹੈਗੇ ਨੇ ਜਿਨ੍ਹਾਂ ਨੂੰ ਇਹ ਕੈਪਟਨ ਸਰਕਾਰ ਕਾਂਗਰਸ ਸਰਕਾਰ ਤੇ ਦੂਜੀ ਬੀਜੇਪੀ ਸਰਕਾਰ ਦੋਨੇ ਰਲ ਕੇ ਦੋਹੇ ਹੱਥੀ ਲਟਾ ਰਹੇ ਆ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਜਿੱਥੇ ਜਿੱਥੇ ਵੀ ਉਹਨਾਂ ਦੇ ਕਾਰੋਬਾਰ ਹੈਗੇ ਆ ਅਸੀਂ ਤਾਂ ਪੰਜਾਬ ਤੇ ਹਰਿਆਣੇ ਤੋਂ ਬਾਅਦ ਯੂਪੀ 'ਚ ਵੀ ਸ਼ੁਰੂ ਕਰ ਰਹੇ ਹਾਂ ਯੂਪੀ 'ਚ ਵੀ ਉਹਨਾਂ ਦੇ ਜਿਹੜੇ ਟੋਲ ਪਲਾਜੇ ਹੈਗੇ ਉਹ ਬੰਦ ਕਰਨ ਦਾ ਜਿਹੜਾ ਯੂਪੀ ਮਿਸ਼ਨ ਹੈਗਾ ਕਿਸਾਨ ਅੰਦੋਲਨ ਦਾ ਵਿਸਥਾਰ ਕਰਨ ਦਾ ਉਹਦੇ ਵਿੱਚ ਸ਼ਾਮਲ ਹੈ ਇਸ ਕਰਕੇ ਇਹ ਅਸੀਂ ਇਹ ਤੋਂ ਪੁੱਛ ਕੇ ਨਹੀਂ ਕੈਪਟਨ ਤੋਂ ਪੁੱਛ ਕੇ ਨਹੀਂ ਕਰਨਾ ਅਸੀਂ ਤੇ ਜਿਹੜਾ ਇਹ ਪਖੰਡ ਵੀ ਇਹ ਕਰਦਾ ਵੀ ਮੈਂ 50 ਰੁਪਏ ਕੁਇੰਟਲ ਦੇ ਗੰਨੇ ਦੇ ਵਧਾ ਤੇ ਇਹਦੀ ਹਿੱਕ ਤੇ ਬੈਠ ਕੇ ਇਹਦੀ ਧੌਣ ਤੇ ਗੋਡਾ ਰੱਖ ਕੇ ਮਨਾਇਆ 5 ਦਿਨ ਜਾਮ ਲਾ ਕੇ ਰੇਲ ਜਾਮ ਕਰਕੇ ਤੇ ਜੇ ਇਹ ਏਡਾ ਕਿਸਾਨਾਂ ਦਾ ਪੱਖੀ ਸੀਗਾ ਤਾਂ 5 ਸਾਲ ਦਾ ਇਹਨੇ 10 ਰੁਪਏ ਦਾ ਵੀ ਵਾਧਾ ਨਹੀਂ ਕੀਤਾ 5 ਸਾਲ ਦਾ ਪਹਿਲਾਂ ਕਰ ਦਿੰਦਾ ਸੋ ਜਿਹੜਾ ਇਹਦਾ ਪਖੰਡ ਹੈਗਾ ਇਹ ਸਾਰਾ ਅਸੀਂ ਨੰਗਾ ਕਰਾਂਗੇ ਅਸੀਂ ਇਹ ਤੋਂ ਪੁੱਛ ਕੇ ਨਹੀਂ ਇਜਾਜ਼ਤ ਲੈ ਕੇ ਨਹੀਂ ਅਸੀਂ ਅੰਦੋਲਨ ਕਰਨਾ ਠੀਕ ਹੈ ਸੁਰਜੀਤ ਸਿੰਘ ਜੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਸੋਏ ਸਨ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਸੁਰਜੀਤ ਸਿੰਘ ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਆਪਣੀ ਰਾਏ ਰੱਖੀ ਗਈ ਹੈ ਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਗਰ ਪੰਜਾਬ ਦੀ ਇਜਾਜ਼ਤ ਨਾ ਹੁੰਦੀ ਤਾਂ ਸਿੰਘੂ ਤੱਕ ਵੀ ਟਿੱਕਰੀ ਤੱਕ ਵੀ ਪਹੁੰਚ ਨਾ ਪਾਉਂਦੇ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਸਾਡਾ ਕਿ ਇਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਾ ਕੇ ਤੁਸੀਂ ਦਿੱਲੀ ਦੇ ਵਿੱਚ ਧਰਨਾ ਲਗਾਓ ਪੰਜਾਬ ਦੇ ਵਿੱਚ ਧਰਨਾ ਨਾ ਲਗਾਓ ਜਿਸ ਕਾਰਨ ਸਾਨੂੰ ਆਰਥਿਕ ਤੰਗੀ ਜਿਹੜੀ ਹੈ ਚੱਲਣੀ ਪੈ ਰਹੀ ਹੈ ਇਸੇ ਦੇ ਨਾਲ ਹੀ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹਰਿੰਦਰ ਸਿੰਘ ਚੰਦੂਮਾਜਰਾ ਜੀ ਬਣ ਚੁੱਕੇ ਨੇ ਸਿੱਧਾ ਉਹਨਾਂ ਦਾ ਰੁਖ ਕਰ ਲੈਂਦੇ ਹਾਂ ਹਰਿੰਦਰ ਸਿੰਘ ਚੰਦੂਮਾਜਰਾ ਜੀ ਕੀ ਕੁਛ ਕਹੋਗੇ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਪਹਿਲਾਂ ਤਾਂ ਉਹਨਾਂ ਦੇ ਵੱਲੋਂ ਸਾਰਾ ਠੀਕਾ ਹੀ ਸਾਰਾ ਜਿਹੜਾ ਭੰਨ ਦਿੱਤਾ ਗਿਆ ਕਿਸਾਨਾਂ ਉੱਤੇ ਕਿ ਸਾਡਾ ਸਾਰਾ ਆਰਥਿਕ ਨੁਕਸਾਨ ਕਿਸਾਨਾਂ ਕਰਕੇ ਹੋਇਆ ਤੇ ਫਿਰ ਬਾਅਦ ਵਿੱਚ ਕਹਿ ਦਿੰਦੇ ਨੇ ਕਿ ਤੁਸੀਂ ਪੰਜਾਬ ਛੱਡ ਕੇ ਤੁਸੀਂ ਹਰਿਆਣਾ ਵਿੱਚ ਧਰਨਾ ਲਗਾਓ ਦਿੱਲੀ ਦੇ ਵਿੱਚ ਧਰਨਾ ਲਗਾਓ ਦੇਖੋ ਮੈਂ ਸਮਝਦਾ ਹਾਂ ਵੀ ਇੱਕ ਸੂਬੇ ਦਾ ਚੁਣਿਆ ਹੋਇਆ ਮੁੱਖ ਮੰਤਰੀ ਆਪਣੇ ਲੋਕਾਂ ਨੂੰ ਕਹੇ ਵੀ ਤੁਸੀਂ ਧਰਨਾ ਲਾਉਣ ਲਈ ਤੁਸੀਂ ਜਾਓ ਮੈਂ ਸਮਝਦਾ ਵੀ ਕੈਪਟਨ ਸਾਹਿਬ ਨੂੰ ਕਿਸਾਨਾਂ ਨੂੰ ਇਹ ਨਸੀਹਤ ਦੇਣ ਦੀ ਥਾਂ ਦੇ ਉੱਤੇ ਚਾਹੀਦਾ ਪਏ ਸੀ ਵੀ ਉਹ ਆਪਣਾ ਦੱਸਦੇ ਵੀ ਉਹਨਾਂ ਨੇ ਇਹਨਾਂ ਖੇਤੀ ਦੇ ਕਾਲੇ ਕਾਨੂੰਨਾਂ ਦੇ ਸੰਦਰਭ ਦੇ ਵਿੱਚ ਆਪਣਾ ਕੀ ਯੋਗਦਾਨ ਪਾਇਆ ਹੋ ਸਕਦਾ ਹੈ ਇਹ ਨਸੀਹਤ ਦੇ ਰਹੇ ਨੇ ਵੀ ਤੁਸੀਂ ਸਿੰਘੂ ਦੇ ਧਰਨਾ ਲਾਓ ਜਾਂ ਦਿੱਲੀ ਲਾਓ ਜਾਂ ਪੰਜਾਬ ਨਾਲ ਲਾਓ ਮੈਂ ਸਮਝਦਾ ਜੇ ਕੈਪਟਨ ਸਾਹਿਬ ਨੇ ਆਪਣੀ ਭੂਮਿਕਾ ਨਿਭਾਈ ਹੁੰਦੀ ਸਹੀ ਢੰਗ ਦੇ ਨਾਲ ਤਾਂ ਨਾ ਸਿੰਘੂ ਲਾਉਣਾ ਪੈਂਦਾ ਨਾ ਹਰਿਆਣੇ 'ਚ ਲਾਉਣਾ ਪੈਂਦਾ ਤੇ ਨਾ ਹੀ ਪੰਜਾਬ ਵਿੱਚ ਬੈਠਣਾ ਪੈਂਦਾ ਪੰਜਾਬ ਵਿੱਚ ਜਿਹੜੇ ਬਹੁਤਾਤ ਲੋਕ ਬੈਠੇ ਨੇ ਉਹਨਾਂ ਦੇ ਵਿੱਚ ਉਹ ਲੋਕ ਵੀ ਨੇ ਜਿਹੜੇ ਨੈਸ਼ਨਲ ਹਾਈਵੇ ਦੀਆਂ ਅਕੁਆਇਰ ਹੋਈਆਂ ਜ਼ਮੀਨਾਂ ਤੇ ਜਿਨ੍ਹਾਂ ਨੂੰ ਰੇਟ ਪ੍ਰੋਪਰ ਨਹੀਂ ਮਿਲ ਰਹੇ ਹੈਗੇ ਉਹ ਨੇ ਜਿਹੜੇ ਮੁਲਾਜ਼ਮ ਬੈਠੇ ਨੇ ਉਹਨਾਂ ਵਿੱਚ ਵੀ ਕਿਸਾਨ ਨੇ ਉਹਨਾਂ ਵਿੱਚ ਵੀ ਖੇਤ ਮਜ਼ਦੂਰ ਨੇ ਉਹਨਾਂ ਦੇ ਬੱਚੇ ਨੇ ਸੋ ਮੈਂ ਸਮਝਦਾ ਅੱਜ ਇਕੱਲੇ ਕਿਸਾਨ ਹੀ ਨਹੀਂ ਸਮੁੱਚਾ ਪੰਜਾਬ ਹੀ ਸੜਕਾਂ ਦੇ ਉੱਤੇ ਬੈਠਾ ਕੈਪਟਨ ਅਮਰਿੰਦਰ ਸਿੰਘ ਜੀ ਅੱਜ ਪਟਿਆਲੇ ਆ ਕੇ ਤਾਂ ਦੇਖਣ ਉਹਨਾਂ ਦੇ ਪਟਿਆਲੇ ਦਾ ਕੀ ਹਾਲ ਆ ਲੰਘਣ ਵਾਸਤੇ ਜਗ੍ਹਾ ਨਹੀਂ ਹੈਗੀ ਸਮੁੱਚਾ ਪਟਿਆਲਾ ਜਾਮ ਹੋਇਆ ਵਾ
ਸੋ ਕੈਪਟਨ ਅਮਰਿੰਦਰ ਸਿੰਘ ਨੂੰ ਦੱਸਣਾ ਚਾਹੀਦਾ ਵੀ 2019 ਦੇ ਵਿੱਚ ਜਦੋਂ ਤੋਂ ਇਹ ਖਰੜਾ ਤਿਆਰ ਹੋਇਆ ਸੀਗਾ ਕਿਸਾਨ ਵਿਰੋਧੀ ਬਿਲਾਂ ਦਾ, ਸਿਰਫ ਉਹ ਪੰਜਾਬ ਦੇ ਪਹਿਲੇ ਸਿਆਸਤਦਾਨ ਸੀ ਜਿਹਨਾਂ ਨੂੰ ਇਹਨਾਂ ਬਿਲਾਂ ਦੇ ਬਾਰੇ ਵਿੱਚ ਪਤਾ ਸੀਗਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਪ੍ਰਧਾਨ ਮੰਤਰੀ ਨੂੰ ਮਿਲਣ ਤੱਕ ਵੀ ਖੇਚਲ ਨਹੀਂ ਕਰ ਸਕੇ। ਉਹਨਾਂ ਨੇ ਹਿੰਮਤ ਨਹੀਂ ਦਿਖਾਈ ਹੈਗੀ ਵੀ ਉਹ ਦੇਸ਼ ਦੇ ਹਕੂਮਤਾਂ ਦੇ ਅੱਖਾਂ 'ਚ ਅੱਖਾਂ ਪਾ ਕੇ ਆਪਣੇ ਲੋਕਾਂ ਦੇ ਹਿੱਤਾਂ ਦੀ ਗੱਲ, ਆਪਣੇ ਲੋਕਾਂ ਦਾ ਕੇਸ ਉਹਨਾਂ ਦੇ ਅੱਗੇ ਰੱਖਦੇ, ਤੇ ਅੱਜ ਮੈਂ ਸਮਝਦਾ ਉਹਨਾਂ ਦੀ ਨਸੀਹਤ ਕੋਈ ਵਜ੍ਹਾ ਨਹੀਂ ਰੱਖਦੀ ਚਾਹੇ ਉਹ ਕਿਵੇਂ ਦੇ ਵੀ ਦੇਣ। ਸੋ ਜੇ ਮੁੱਖ ਮੰਤਰੀ ਨੇ ਆਪਣੀ ਭੂਮਿਕਾ ਨਿਭਾਈ ਹੁੰਦੀ ਤਾਂ ਅੱਜ ਉਹਨਾਂ ਦੀ ਨਸੀਹਤ ਵਿੱਚ ਵੀ ਵਜ਼ਨ ਹੋਣਾ ਸੀ ਤੇ ਉਹ ਨਸੀਹਤ ਵਿਚਾਰੀ ਵੀ ਜਾਣੀ ਸੀ ਲੋਕਾਂ ਦੇ ਵੱਲੋਂ। ਸੋ ਬਤੌਰ ਮੁੱਖ ਮੰਤਰੀ ਉਹਨਾਂ ਦੀ ਅਸਫਲਤਾ, ਉਹਨਾਂ ਦੇ ਗੈਰ ਜ਼ਿੰਮੇਵਾਰਾਨਾ ਅਪਰੋਚ, ਉਹਨਾਂ ਦਾ ਵਿਚਲਾਪਨ ਜਾਂ ਉਹਨਾਂ ਦੀਆਂ ਕਮਜ਼ੋਰੀਆਂ ਜਿਹੜੀਆਂ ਹੈਗੀਆਂ, ਉਹ ਮੈਂ ਉਹਨਾਂ 'ਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਇੰਨਾ ਸਮਾਂ ਨਹੀਂ, ਪਰ ਉਹ ਕਮਜ਼ੋਰੀਆਂ ਜਿਹੜੀਆਂ ਹੈਗੀਆਂ ਅੱਜ ਉਹਨਾਂ ਨੂੰ ਇਸ ਹੱਦ ਤੱਕ ਉਹਨਾਂ ਦੀ ਸ਼ਖਸੀਅਤ ਨੂੰ ਬੌਣਾ ਕਰਤੇ ਉਹਨਾਂ ਨੇ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਨਾਂ ਦੀ ਨਸੀਹਤ ਕੋਈ ਮਾਇਨੇ ਨਹੀਂ ਰੱਖਦੀ ਹੈਗੀ। ਆਰਥਿਕ ਦੀ ਜਿਹੜੀ ਆਰਥਿਕਤਾ ਦੀ ਗੱਲ ਕਰਦੇ ਹਾਂ, ਮੈਂ ਸਮਝਦਾ ਵੀ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਅੱਜ ਇੰਨੇ ਦੇਰ ਬਾਅਦ ਉਹ ਬਾਹਰ ਨਿਕਲੇ ਨੇ, ਉਹ ਵੀ ਉਸ ਦੌਰ ਵਿੱਚ ਜਦੋਂ ਕਿਹਾ ਗਿਆ ਵੀ ਜਿਹੜਾ ਐਸੇ ਸਮੇਂ ਰੈਲੀਆਂ ਕਰੂਗਾ ਉਹ ਕਿਸਾਨ ਵਿਰੋਧੀ ਹੋਊਗਾ। ਮੈਂ ਤਾਂ ਕੀ ਹੋਇਆ ਕਿ ਰਾਜੇਵਾਲ ਸਾਹਿਬ ਨੇ ਲੱਡੂ ਖਿਲਾਬ ਦੇ ਕੈਪਟਨ ਸਾਹਿਬ ਨੂੰ ਇਹ ਤਾਂ ਇਹ ਸਮਝਣ ਲੱਗ ਗਏ ਵੀ ਹੁਣ ਕਿਉਂ ਮੈਂ ਬੋਲ ਦੂੰਗਾ ਵੀ ਮੇਰੇ ਅਧੀਨ ਹੀ ਹੋ ਗਿਆ, ਹਜੇ ਲੋਕ ਜਿਉਂਦੇ ਨੇ, ਹਜੇ ਲੋਕ ਜਾਗਦੇ ਨੇ। ਮੈਂ ਸਮਝਦਾ ਵੀ ਹਜੇ ਤਾਂ ਕੈਪਟਨ ਸਾਹਿਬ ਲੋਕ ਇਹ ਹੱਕ ਮੰਗਣ ਲਈ ਤੁਹਾਡਾ ਮਹਿਲ ਘੇਰਨਗੇ ਕਿ ਘੱਟੋ ਘੱਟ ਜੇ ਤੁਸੀਂ ਪੰਜਾਬ ਦੇ ਕਿਸਾਨਾਂ ਦਾ ਮੁਕੰਮਲ ਕਰਜ਼ਾ ਮਾਫ਼ੀ ਦਾ ਵਾਅਦਾ ਨਹੀਂ ਪੂਰਾ ਕਰ ਸਕੇ, ਘੱਟੋ ਘੱਟ ਜਿਹੜੇ 600 ਕਿਸਾਨ ਸ਼ਹੀਦ ਹੋਇਆ ਇਸ ਅੰਦੋਲਨ ਦੇ ਵਿੱਚ, ਘੱਟੋ ਘੱਟ ਉਹਨਾਂ ਦੇ ਪਰਿਵਾਰਾਂ ਦਾ ਕਰਜ਼ਾ ਮਾਫ਼ ਕਰੋ। ਸਫੇੜਾ ਪਿੰਡਾ ਲਾਭ ਸਿੰਘ, ਮੈਂ ਸਮਝਦਾ ਉਸ ਪਰਿਵਾਰ ਦਾ ਮੁਖੀ ਸੀ, ਕਮਾਉਣ ਵਾਲਾ ਸੀਗਾ, 35 ਲੱਖ ਰੁਪਇਆ ਸੀਐਮ ਸਾਹਿਬ ਦੇ ਮਹਿਲ ਤੋਂ ਸਿਰਫ 10 ਕਿਲੋਮੀਟਰ ਦੀ ਦੂਰੀ ਤੇ ਹੋਊਗਾ ਉਹਨਾਂ ਦਾ ਘਰ। 35 ਲੱਖ ਰੁਪਏ ਦਾ ਕਰਜ਼ਾ ਉਸ ਪਰਿਵਾਰ ਦੇ ਉੱਤੇ ਆ, ਤੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਨੂੰ ਬਹੁਤ ਵੱਡਾ ਮਾਣ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੇ ਦਿੱਤਾ। ਤੁਸੀਂ ਆਪਣੇ ਜ਼ਿਲ੍ਹੇ ਦੇ ਕਿਸਾਨਾਂ ਦੀ ਸ਼ਹੀਦ ਹੋਏ ਕਿਸਾਨਾਂ ਦੀ ਸਾਰ ਲੈਣ ਵਾਸਤੇ ਕਿਸੇ ਇੱਕ ਪਰਿਵਾਰ ਦੇ ਵਿੱਚ ਵੀ ਨਹੀਂ ਗਏ ਹੈਗੇ, ਮੈਂ ਸਮਝਦਾ ਤ੍ਰਾਸਦੀ ਹੈ ਤੇ ਅੱਜ ਤੁਸੀਂ ਨਸੀਹਤਾਂ ਦੇ ਰਹੇ ਹੋ। ਸੋ ਇਹ ਚੀਜ਼ਾਂ ਦਾ ਕੋਈ ਅਸਰ ਨਹੀਂ, ਤੇ ਜੇ ਜ਼ਿੰਮੇਵਾਰੀ ਸੀਐਮ ਸਾਹਿਬ ਨਿਭਾਉਣ ਤਾਂ ਆਰਥਿਕਤਾ ਵੀ ਕਿਤੇ ਨਹੀਂ ਹਿੱਲ ਸਕਦੀ। ਜੀ ਹਰਿੰਦਰ ਸਿੰਘ ਚੰਦੂਮਾਜਰਾ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਸੋ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕੀ ਕੁਝ ਹੈ ਜਿਸ ਉੱਤੇ ਸਾਰੀ ਸਿਆਸਤ ਬੋਖਲਾਂਦੀ ਹੋਈ ਨਜ਼ਰ ਆ ਰਹੀ ਹੈ, ਉਹ ਵੀ ਬਿਆਨ ਤੁਹਾਨੂੰ ਇੱਕ ਵਾਰ ਫਿਰ ਤੋਂ ਸੁਣਾ ਦਿੰਨੇ। ਤੇ ਮੈਂ ਇਹ ਆਪਣੇ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ, ਆਪਾਂ ਹੁਣ ਆਪਣੇ ਪੰਜਾਬ ਨੂੰ ਨਾ ਵਿਗਾੜੀਏ। ਉੱਥੇ ਦਿੱਲੀ ਕਰਨਾ ਤੁਸੀਂ ਕਰੋ, ਜੋ ਕੁਛ ਕਰਨਾ ਹੈ, ਪ੍ਰੈਸ਼ਰ ਲਿਆਉਣਾ ਉਹਨਾਂ 'ਤੇ ਲਿਆਓ, ਮਨਾਓ ਉਹਨਾਂ ਨੂੰ, ਲੇਕਿਨ ਇੱਥੇ ਪੰਜਾਬ ਦੀ ਡਿਵੈਲਪਮੈਂਟ ਵੱਲ ਆਪਾਂ ਝਾਕੀਏ। ਪੰਜਾਬ ਵਿੱਚ ਵੀ 113 ਜਗ੍ਹਾ 'ਚ ਕਿਸਾਨ ਬੈਠੇ ਨੇ, ਇਹਦਾ ਫਾਇਦਾ ਕੀ ਹੋਊਗਾ? ਆਰਥਿਕ ਤੌਰ 'ਤੇ ਨੁਕਸਾਨ ਪੰਜਾਬ ਦਾ ਹੀ ਹੋਊ, ਫਾਇਦਾ ਕੀ ਹੈ? ਉਹ ਜੋ ਦਿੱਲੀ 'ਚ ਕਰਦੇ ਨੇ, ਹਰਿਆਣੇ 'ਚ ਕਰਦੇ ਨੇ, ਕਰਨ ਤੁਸੀਂ ਉੱਥੇ ਕਰੋ, ਲੇਕਿਨ 113 ਜਗ੍ਹਾ ਪੰਜਾਬ ਦੇ ਵਿੱਚ ਬਹਿਣਾ ਔਰ ਪੰਜਾਬ ਦੀ ਆਰਥਿਕਤਾ ਨੂੰ ਕਮਜ਼ੋਰ ਕਰਨੀ, ਇਹਦਾ ਕੋਈ ਫਾਇਦਾ ਨਹੀਂ। ਔਰ ਮੈਂ ਆਸ ਕਰਦਾ ਕਿ ਕਿਸਾਨ ਆਗੂ ਜਿਹੜੇ ਨੇ ਇਸ ਗੱਲ ਨੂੰ ਜ਼ਰੂਰ ਸਮਝਣਗੇ। ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਅੱਜ ਜਿੱਥੇ ਤੁਸੀਂ ਜਾਣਦੇ ਹੋ ਕਿਸਾਨ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿਹਨੇ ਹਰ ਵੇਲੇ ਕਿਸਾਨਾਂ ਦੀ ਮਦਦ ਕੀਤੀ ਹੈ ਔਰ ਇਸ ਕਿਸਾਨ ਅੰਦੋਲਨ ਵਿੱਚ ਵੀ ਅਸੀਂ ਮਦਦ ਕੀਤੀ ਹੈ। ਅਗਰ ਪੰਜਾਬ ਰੋਕਦਾ ਤਾਂ ਅੱਜ ਸਿੰਘੂ ਔਰ ਟੀਕਰੀ ਬਾਰਡਰ 'ਤੇ ਇੰਨਾ ਇਕੱਠ ਨਹੀਂ ਹੋਣਾ ਸੀ। ਇਸੇ ਖਬਰ 'ਤੇ ਸਾਡੇ ਨਾਲ ਸਾਡੇ ਸਹਿਯੋਗੀ ਬਣ ਚੁੱਕੇ ਨੇ ਯੋਗੇਸ਼, ਸਿੱਧੂ ਨੂੰ ਕਰ ਲੈਂਦੇ ਹਾਂ। ਯੋਗੇਸ਼, ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਬਹੁਤ ਹੀ ਤਿੱਖਾ ਜਿਹੜਾ ਇਹ ਅਪੀਲ ਕੀਤੀ ਗਈ ਹੈ ਜੋ ਸਿੱਧੇ ਤੌਰ 'ਤੇ ਕਿਸਾਨਾਂ ਨੂੰ ਠੇਸ ਵੀ ਪਹੁੰਚਾ ਰਹੀ ਹੈ। ਜੀ ਕਾਫੀ ਦੱਸਣਾ ਚਾਹਾਂਗੇ ਕਿ ਅੱਜ ਮੁਖਲਿਆਣਾ ਵਿਖੇ ਜਿੱਥੇ ਕਿ ਸਰਕਾਰੀ ਕਾਲਜ ਦਾ ਉਦਘਾਟਨ ਨੀਂਹ ਪੱਥਰ ਲਈ ਅੱਜ ਕੈਪਟਨ ਅਮਰਿੰਦਰ ਸਿੰਘ ਪਹੁੰਚੇ ਸੀ, ਉੱਥੇ ਉਹਨਾਂ ਨੇ ਸਿੱਧੇ ਤੌਰ ਤੇ ਮੰਚ ਤੋਂ ਐਲਾਨ ਕੀਤਾ ਹੈ ਕਿ ਜਿਹੜਾ 113 ਜਗ੍ਹਾ ਤੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਉਹ ਸਿੱਧਾ ਸਿੱਧਾ ਕਿਤੇ ਨਾ ਕਿਤੇ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਸੋ ਕਿਸਾਨੀ ਸੰਘਰਸ਼ ਨੂੰ ਠੇਸ ਪਹੁੰਚਾਉਣ ਵਾਲਾ ਇਹ ਬਿਆਨ ਇਸ ਵੇਲੇ ਕਿਸਾਨ ਜਿਹੜੇ ਹਨ ਉਹਨਾਂ ਵਿੱਚ ਵੀ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।